ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਮੇਰਾ ਟੌਪਿਕ ਰਹਿਣ ਵਾਲਾ ਆਈਫੋਨ ਤੇ। ਆਈਫੋਨ ਦੇ ਸਾਰੇ ਸ਼ੌਕੀਨ ਹੈ ਤੇ ਅੱਜ ਕੱਲ੍ਹ ਸਭ ਨੇ ਆਈਫੋਨ ਰੱਖਿਆ ਹੋਇਆ ਹੈ। ਮੇਰੇ ਹਿਸਾਬ ਨਾਲ ਹੁਣ 18 ਵੀ ਆਉਣ ਵਾਲਾ ਹੈ ਆਈਫੋਨ। ਤੇ ਆਈਫੋਨ ਦੀਆਂ ਕਈ ਸੈਟਿੰਗਸ ਹੁੰਦੀਆਂ ਜਿਹੜੀਆਂ ਅਸੀਂ ਨਹੀਂ ਕਰ ਪਾਉਂਦੇ, ਸਾਨੂੰ ਨਹੀਂ ਪਤਾ ਹੁੰਦਾ। ਤੇ ਕਿਉਂਕਿ ਜਦੋਂ ਅਸੀਂ ਵੀਡੀਓ ਬਣਾਉਂਦੇ ਹਾਂ ਤਾਂ ਆਡੀਓ ਸਲੋ ਆਉਂਦੀ ਹੈ ਤੇ ਫਿਰ ਤੇਜ਼ ਹੋ ਜਾਂਦੀ ਹੈ ਤੇ ਸਾਨੂੰ ਪਤਾ ਨਹੀਂ ਚੱਲਦਾ ਕਿ ਕਿੱਦਾਂ ਕਰਨਾ। ਤੇ ਆਓ ਅੱਜ ਮੈਂ ਤੁਹਾਨੂੰ ਇਸ ਹੈਕ ਬਾਰੇ ਦੱਸਦਾ ਤੇ ਆਓ ਚੱਲਦੇ ਹਾਂ ਆਪਾਂ ਸਕਰੀਨ ਤੇ। ਹਾਂਜੀ, ਸਾਡੇ ਕੋਲ फ़ोन ਹੋਣ ਦੇ ਬਾਵਜੂਦ ਵੀ ਅਸੀਂ ਕਈ ਵਾਰੀ ਸਾਨੂੰ ਉਸ ਚੀਜ਼ ਦਾ ਪਤਾ ਨਹੀਂ ਚੱਲਦਾ। ਇਸੇ ਕਰਕੇ ਮੈਂ ਵੀਡੀਓ ਲੈ ਕੇ ਆਇਆ ਤੁਹਾਡੇ ਲਈ। ਤੇ ਅਸੀਂ ਆਏ ਹਾਂ ਆਪਣੀ ਸਕਰੀਨ ਤੇ। ਸਕਰੀਨ ਤੇ ਕੀ ਕਰਨਾ, ਪਹਿਲਾਂ ਅਸੀਂ ਸੈਟਿੰਗ 'ਚ ਜਾਣਾ। ਸੈਟਿੰਗ 'ਚ ਜਾ ਕੇ ਫਿਰ ਅਸੀਂ ਕੈਮਰਾ ਦੇ ਵਿੱਚ ਜਾਣਾ। ਕੈਮਰੇ ਦੇ ਵਿੱਚ ਜਾ ਕੇ ਜਿਹੜੀ ਰਿਕਾਰਡ ਸੈਟਿੰਗ ਹੈ, ਰਿਕਾਰਡ ਸੈਟਿੰਗ ਦੇ ਵਿੱਚ ਇਹ ਸਟੀਰੀਓ ਹੁੰਦਾ ਹੈ ਤੇ ਕਈ ਵਾਰੀ ਮੋਨੋ 'ਤੇ ਕਲਿੱਕ ਹੋ ਜਾਂਦਾ ਹੈ। ਠੀਕ ਹੈ ਜੀ, ਤਾਂ ਇਹਨੂੰ ਅਸੀਂ ਸਟੀਰੀਓ 'ਤੇ ਰੱਖਣਾ ਹੈ ਕਿ ਫਿਰ ਤੁਹਾਡੀ ਇਹ ਪ੍ਰੋਬਲਮ ਨਹੀਂ ਆਏਗੀ ਕਿ ਜਿੱਦਾਂ ਆਡੀਓ ਜਦੋਂ ਤੁਸੀਂ ਵੀਡੀਓ ਰਿਕਾਰਡ ਕਰਦੇ ਹੋ ਤਾਂ ਆਡੀਓ ਸਲੋ ਸਟਾਰਟ ਹੁੰਦੀ ਹੈ ਫਿਰ ਤੇਜ਼ ਹੋ ਜਾਂਦੀ ਹੈ ਤੇ ਜਿਹੜਾ ਸਟਾਰਟਿੰਗ ਵਾਲਾ ਪਾਰਟ ਹੈ ਉਹ ਘੱਟ ਹੀ ਜਾਂਦਾ, ਸੁਣਦਾ ਨਹੀਂ ਹੈ। ਮੇਰੇ ਨਾਲ ਵੀ ਇੱਦਾਂ ਹੋਇਆ, ਇਸੇ ਕਰਕੇ ਮੈਂ ਵੀਡੀਓ ਤੁਹਾਡੇ ਲਈ ਬਣਾ ਰਿਹਾ ਕਿ ਤੁਹਾਨੂੰ ਇਹ ਪ੍ਰੋਬਲਮ ਨਾ ਆਵੇ। ਤੇ ਤੁਸੀਂ ਇਹੀ ਸੈਟਿੰਗ ਕਰਨੀ ਹੈ। ਇਹ ਸੈਟਿੰਗ ਕਰਨ ਦੇ ਬਾਅਦ ਜਦੋਂ ਤੁਸੀਂ ਵੀਡੀਓ ਬਣਾਓਗੇ ਤਾਂ ਬਿਲਕੁਲ ਤੁਹਾਡੀ ਓਕੇ ਵੀਡੀਓ ਆਏਗੀ। ਥੈਂਕ ਯੂ ਸੋ ਮਚ। ਮੇਰੇ ਖਿਆਲ ਨਾਲ ਤੁਹਾਨੂੰ ਇਸ ਸੈਟਿੰਗ ਔਰ ਇਸ ਹੈਕ ਦਾ ਪਤਾ ਚੱਲ ਗਿਆ ਹੋਣਾ। ਮੈਂ ਤੁਹਾਡੇ ਲਈ ਹੋਰ ਇਨਫੋਰਮੇਸ਼ਨ ਤੇ ਵਧੀਆ ਵੀਡੀਓ ਤੇ ਵਲੌਗ ਲੈ ਕੇ ਆਵਾਂ ਤੇ ਤੁਸੀਂ ਮੇਰੇ ਵੀਡੀਓਜ਼ ਦੇਖਦੇ ਰਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਥੈਂਕ ਯੂ ਸੋ ਮਚ।